हेलो स्टूडेंट्स, आई एम सुखविंदर कौर फ्रॉम डिपार्टमेंट ऑफ इकोनॉमिक्स, जी जी डी एस टी कॉलेज हरियाणा होशियारपुर। अज असी एग्रीकल्चरल क्रैडिट उसका मीनिंग नीड ते टाइप्स जिहड़ियां उह करांगे। एग्रीकल्चरल क्रैडिट की है? सब तो पहला तो कहिंदे कि जिस तरह एक पुरानी कहावत है कि इंडियन फार्मर है जिहड़ा करजे च ही उहदा वर्थ हुंदा, करजे दे विच ही उह रहिंदा ते करजे दे विच ही उहदी डैथ हो जाती है। क्योंकि इंडियन एग्रीकल्चर, इंडिया दे विच एग्रीकल्चर बेशक मेन ऑक्यूपेशन होवे, इंडिपेंडेंस दे टाइम भी इंडियन दे विच एग्रीकल्चर मेन ऑक्यूपेशन सीगा, साडा जिहड़ी साडी जिहड़ी ज़्यादा पॉपुलेशन सी एग्रीकल्चर दे विच इंगेज्ड सी, पर एग्रीकल्चर साडा बैकवर्ड सीगा और साडे फार्मर नूं हमेशा जिहड़ी एग्रीकल्चरल फाइनांस दी लोड़ पैंदी सी। बिना शक फाइनांस दी लोड़ तां पैगी, तां सानूं इंडस्ट्री लई भी पैंदी है ते वो तो एग्रीकल्चरल डिवेलपमेंट लई भी सानूं एग्रीकल्चरल क्रैडिट की लोड़ पएगी। पर क्योंकि एग्रीकल्चर जिहड़ा वह नेचर ते डिपेंड करता, दैन उस तो बाद एग्रीकल्चर जिहड़ी प्रोड्यूस आ कई बार फार्मर नूं उहदा प्रोडक्ट उहदा प्राइस प्रॉपर नहीं मिलता, कई बार कोई क्रॉप आ जिहड़ी वह उन्नी आउटपुट नहीं दिंदी जिन्नी सोची हुंदी आ, कई बार मानसून आ जिहड़ा वधिया नहीं रहिंदा, कई बार लोड़ तो ज़्यादा बारिश हो जाती है। इस केस दे विच कई बार फार्मर की जिहड़ी इनकम आ वह नहीं हुंदी क्योंकि उहदी आउटपुट नहीं हुंदी। तो जे उहदी आउटपुट कितें वधिया रह भी जाए तो साडियां जिहड़ियां एजेंसीज आ जिहड़ियां साडियां मार्केटिंग एजेंसीज आ उहदे प्रोड्यूस दा प्रॉपर प्राइस उहनूं नहीं दिंदियां, जिहदे करके उहदी फार्मर की इनकम जिहड़ी उह घट रह जाती है ते फार्मर नूं अपने खर्चियां नूं पूरा करन दे लई लोन दी जिहड़ी जरूरत पै जांदी है। ते इस तों इलावा भी प्रोडक्टिव कम्मां दे बजाए अनप्रोडक्टिव कम भी, लाइक बहुत सारे रिलीजियस काम करन दे लई, बहुत सारे सोशल काम करन दे लई, लाइक ब्याह करन दे लई जां लोहड़ी पाउण दे लई भी फार्मर नूं इस तरह के रिलीजियस एंड सोशल कम्मां दे लई कई बार पैसे की जरूरत हुंदी है ते फार्मर वह भी आम करके जिहड़े लोन दे थ्रू ही अपने खर्चे पूरे करदा, तो ये करके भी उन्होंने कई बार फाइनांस की लोड़ पैंती है। इस तों अलावा जिहड़ा एग्रीकल्चरल फाइनांस आ बेशक बहुत सारे इंस्टीट्यूशनज आ जिहड़े दिंदे आ, पर मेन प्रॉब्लम यह आ कि फार्मरस जिहड़े आ ਉਹ ਜਿਹੜੇ ਸਾਡੇ ਔਰਗੇਨਾਈਜ਼ਡ ਇੰਸਟੀਟਿਊਸ਼ਨਸ ਲਾਈਕ ਬੈਂਕਸ ਜਾਂ ਕੋਆਪਰੇਟਿਵ ਸੁਸਾਇਟੀਜ਼ ਹੈਗੇ ਆ ਉੱਥੇ ਦੇ ਪੇਪਰ ਵਰਕ ਤੋਂ ਬਚਣ ਦੇ ਲਈ, ਉੱਥੇ ਦੀਆਂ ਬਹੁਤ ਸਾਰੀਆਂ ਫਾਰਮੈਲਿਟੀਜ਼ ਤੋਂ ਬਚਣ ਦੇ ਲਈ ਫਾਰਮਰਸ ਜਿਹੜੇ ਹੈਗੇ ਆ ਉਹ ਮਨੀ ਲੈਂਡਰਸ ਤੋਂ ਆੜ੍ਹਤੀਆਸ ਤੋਂ ਲੋਨ ਆਮ ਕਰਕੇ ਲੈ ਲੈਂਦੇ ਆ, ਜਿਹੜੇ ਉਹਦੇ ਤੋਂ ਜ਼ਿਆਦਾ ਰੇਟ ਆਫ ਇੰਟਰਸਟ ਚਾਰਜ ਕਰਦੇ ਆ, ਅਤੇ ਸੈਕਿੰਡਲੀ ਜਿਹੜੀ ਉਹਦੀ ਪ੍ਰੋਡਿਊਸ ਆ ਉਹ ਵੀ ਆਪ ਖਰੀਦਦੇ ਆ ਆਪਣੀ ਮਰਜ਼ੀ ਦੇ ਰੇਟ 'ਤੇ ਖਰੀਦਦੇ ਆ, ਨਾ ਕਿ ਫਾਰਮਰ ਦੀ ਮਰਜ਼ੀ ਦੇ ਰੇਟ 'ਤੇ। ਇਸ ਕਰਕੇ ਫਾਰਮਰ ਦਾ ਜਿਹੜਾ ਜਿਹੜਾ ਲੋਨ ਆ ਉਹ ਖਤਮ ਹੀ ਨਹੀਂ ਹੁੰਦਾ ਅਤੇ ਫਾਰਮਰ ਨੂੰ ਲੋਨ ਦੇ ਉੱਪਰ ਫਿਰ ਲੋਨ ਲੈਣਾ ਪੈ ਜਾਂਦਾ, ਇੱਕ ਲੋਨ ਵਾਪਸ ਕਰਨ ਲਈ ਦੂਸਰਾ ਲੋਨ ਲੈਣਾ ਪੈ ਜਾਂਦਾ ਅਤੇ ਫਾਰਮਰ ਹਮੇਸ਼ਾ ਲੋਨ ਦੇ ਵਿੱਚ ਰਹਿੰਦਾ ਹੈ। ਅਦਰਵਾਈਜ਼ ਵੈਸੇ ਜੇ ਅਸੀਂ ਐਗਰੀਕਲਚਰਲ ਫਾਈਨਾਂਸ ਦੀ ਗੱਲ ਕਰੀਏ, ਅਦਰਵਾਈਜ਼ ਐਗਰੀਕਲਚਰਲ ਕ੍ਰੈਡਿਟ ਦੀ ਜੇ ਅਸੀਂ ਸਿਰਫ ਗੱਲ ਕਰੀਏ ਤਾਂ ਉਹ 'ਤੇ ਸਾਨੂੰ ਇੰਡਸਟਰੀਅਲ ਕ੍ਰੈਡਿਟ ਦੀ ਵੀ ਲੋੜ ਪੈਂਦੀ ਹੈ। ਇੰਡਸਟਰੀ ਨੂੰ ਡਿਵੈਲਪ ਕਰਨ ਦੇ ਲਈ ਆਪਾਂ ਲੋਨ ਲੈਂਦੇ ਹਾਂ ਅਤੇ ਉਹ ਐਗਰੀਕਲਚਰ ਵੀ, ਕਿਉਂਕਿ ਅੱਜ ਕੱਲ੍ਹ ਐਗਰੀਕਲਚਰ ਨੂੰ ਵੀ ਇੱਕ ਐਂਟਰਪ੍ਰਾਈਜ਼ ਮੰਨਿਆ ਜਾਂਦਾ ਅਤੇ ਉਹਦੇ ਵਿੱਚ ਵੀ ਐਗਰੀਕਲਚਰਲ ਕ੍ਰੈਡਿਟ ਦੀ ਜਿਹੜੀ ਬਹੁਤ ਇੰਪੋਰਟੈਂਸ ਹੈ। ਅਤੇ ਸਭ ਤੋਂ ਹੁਣ ਜਿਹੜਾ ਟੋਪਿਕ ਅੱਗੇ ਆਪਾਂ ਅੱਜ ਸਭ ਤੋਂ ਪਹਿਲਾਂ ਡਿਸਕਸ ਕਰਾਂਗੇ, ਨੀਡ ਫੋਰ ਰੂਰਲ ਡੈਟ, ਰੂਰਲ ਡੈਟ, ਕਿਉਂਕਿ ਐਗਰੀਕਲਚਰ ਆ ਜਿਹੜਾ ਉਹ ਪਿੰਡਾਂ ਦੇ ਵਿੱਚ ਹੁੰਦਾ, ਇਸ ਲਈ ਰੂਰਲ ਡੈਟ ਕਹਿ ਦਿੰਦੇ ਆਪਾਂ, ਇਹਨੂੰ ਆਪਾਂ ਨੀਡ ਫੋਰ ਐਗਰੀਕਲਚਰਲ ਡੈਟ ਵੀ ਕਹਿ ਸਕਦੇ ਸੀਗੇ। ਇਹਦੀ ਕੀ ਜ਼ਰੂਰਤ ਕਿਉਂ ਪੈਂਦੀ ਹੈ, ਰੂਰਲ ਡੈਟ ਦੀ ਆਪਾਂ ਨੂੰ ਕਿਉਂ ਜ਼ਰੂਰਤ ਪੈਂਦੀ ਹੈ? ਸਭ ਤੋਂ ਪਹਿਲਾਂ ਤਾਂ ਇੰਡੀਅਨ ਐਗਰੀਕਲਚਰ ਇਜ਼ ਮੋਸਟਲੀ ਇਨ ਦੀ ਹੈਂਡਸ ਆਫ ਸਮਾਲ ਪੀਜ਼ੈਂਟਸ, ਕਿਉਂਕਿ ਸਾਡੇ ਉਹ ਹੈਰੀਡੇਟਰੀ ਹੁੰਦਾ ਕਿ ਆਪਾਂ ਅੱਗੇ ਅਤੇ ਅੱਗੇ ਜਿਹੜੀ ਲੈਂਡ ਆ ਉਹ ਵੰਡਦੇ ਚਲੇ ਜਾਂਦੇ ਹਾਂ, ਫਾਰਮਰ ਦਾ ਜਿਹੜਾ ਸਕੇਲ ਆ ਉਹ ਛੋਟਾ ਹੋ ਜਾਂਦਾ ਹੈ, ਸਮਾਲ ਫਾਰਮਰਸ ਹੈਗੇ ਆ ਉਹਨਾਂ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ, ਫਾਰਮਰ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਲੋਨ ਦੀ ਜਿਹੜੀ ਜ਼ਰੂਰਤ ਪੈ ਜਾਂਦੀ ਹੈ। ਉਸ ਤੋਂ ਬਾਅਦ ਜੇ ਅਸੀਂ ਐਗਰੀਕਲਚਰ ਨੂੰ ਮਾਡਰਨਾਈਜ਼ ਕਰਨਾ ਤਾਂ ਆਪਾਂ ਨੂੰ ਨਿਊ ਟੈਕਨੋਲੋਜੀ ਅਡੋਪਟ ਕਰਨੀ ਪੈਣੀ ਆ ਅਤੇ ਨਿਊ ਟੈਕਨੋਲੋਜੀ ਨੂੰ ਪਰਚੇਜ਼ ਕਰਨ ਲਈ ਵੀ ਉਸਨੂੰ ਫਾਈਨਾਂਸ ਦੀ ਜ਼ਰੂਰਤ ਪਏਗੀ। ਉਸ ਤੋਂ ਬਾਅਦ ਸਾਡੇ ਜਿਹੜੇ ਆਰਟੀਸਨਸ ਆ ਜਾਂ ਐਗਰੀਕਲਚਰਲ ਲੇਬਰਰਸ ਆ ਉਹਨਾਂ ਨੂੰ ਵੀ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਜਾਂ ਨਵੇਂ ਪ੍ਰੋਡਕਟਿਵ ਐਂਟਰਪ੍ਰਾਈਜ਼ ਜਿਹੜੇ ਆ ਓਪਨ ਕਰਨ ਦੇ ਲਈ ਐਗਰੀਕਲਚਰ ਫਾਈਨਾਂਸ ਦੀ ਜ਼ਰੂਰਤ ਪਏਗੀ। ਅਤੇ ਇਸ ਤੋਂ ਇਲਾਵਾ ਜੇ ਸਾਡੇ ਮਾਰਜਨਲ ਫਾਰਮਰਸ ਹੈਗੇ ਆ ਉਹ ਵੀ ਸਾਡੀ ਫਾਰਮਿੰਗ ਕਮਿਊਨਿਟੀ ਦਾ ਹਿੱਸਾ ਹੁੰਦੇ ਆ ਅਤੇ ਮਾਰਜਨਲ ਫਾਰਮਰ ਨੂੰ ਜੇ ਆਪਣੀਆਂ ਐਗਰੀਕਲਚਰਲ ਐਕਟੀਵਿਟੀਜ਼ ਦੇ ਨਾਲ, ਕਲਟੀਵੇਸ਼ਨ ਦੇ ਨਾਲ ਨਾਲ ਕੋਈ ਹੋਰ ਅਲਾਈਡ ਐਕਟੀਵਿਟੀਜ਼ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ ਪੋਲਟਰੀ ਫਾਰਮਿੰਗ, ਬੀ ਕੀਪਿੰਗ, ਮਸ਼ਰੂਮ ਫਾਰਮਿੰਗ, ਹਾਰਟੀਕਲਚਰ, ਫਲੋਰੀਕਲਚਰ, ਜੇ ਕੁਛ ਕਰਨਾ ਚਾਹੁੰਦਾ ਆ ਉਹ ਤਾਂ ਉਹਦੇ ਲਈ ਵੀ ਉਹਨੂੰ ਫਾਈਨਾਂਸ ਦੀ ਜ਼ਰੂਰਤ ਪਏਗੀ। ਅਤੇ ਇਸ ਤੋਂ ਇਲਾਵਾ ਜੇ ਕੋਈ ਹੋਰ ਸੈਲਫ ਇੰਪਲਾਈਮੈਂਟ ਜਿਹੜੀ ਕੋਈ ਸ਼ੁਰੂ ਕਰਨੀ ਹੈ ਸਾਡੀ ਐਗਰੀਕਲਚਰਲ ਲੇਬਰ ਨੇ ਤਾਂ ਉਹ ਸੈਲਫ ਇੰਪਲਾਈਮੈਂਟ ਦੇ ਲਈ ਉਸਨੂੰ ਆਪਣੇ ਰਿਸੋਰਸਸ ਦੀ ਜ਼ਰੂਰਤ ਹੈ ਅਤੇ ਰਿਸੋਰਸਸ ਉਹ ਫਾਈਨਾਂਸ ਦੇ ਥਰੂ ਹੀ ਪੂਰੇ ਕਰਦਾ। ਅਤੇ ਇਸ ਲਈ ਐਗਰੀਕਲਚਰਲ ਫਾਈਨਾਂਸ ਦੀ ਜ਼ਰੂਰਤ ਹੈ ਜਿਹੜੀ ਸਾਡੇ ਰੂਰਲ ਏਰੀਆਜ਼ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ, ਸਾਡੇ ਫਾਰਮਰਸ ਨੂੰ ਪੈਂਦੀ ਹੈ।
ਇਹ ਦੇਖੋ ਇਹ ਜਿਹੜੀ ਨੀਡ ਫੋਰ ਰੂਰਲ ਕ੍ਰੈਡਿਟ ਹੈ, ਇਸ ਨੂੰ ਨੀਡ ਫੋਰ ਐਗਰੀਕਲਚਰਲ ਕ੍ਰੈਡਿਟ ਵੀ ਕਹਿ ਸਕਦੇ ਹਾਂ ਜਾਂ ਨੀਡ ਫੋਰ ਰੂਰਲ ਕ੍ਰੈਡਿਟ ਜਿਹੜਾ ਇਹ ਵੀ ਕਹਿ ਸਕਦੇ ਹਾਂ। ਇਹ ਟੋਪਿਕ ਕਿਸੇ ਵੀ ਤਰ੍ਹਾਂ ਤੁਹਾਨੂੰ ਪੇਪਰ 'ਚ ਆ ਸਕਦਾ। ਹੁਣ ਅੱਗੇ ਆਉਂਦਾ ਕਿ ਟਾਈਪਸ ਆਫ ਕ੍ਰੈਡਿਟ ਕਿਹੜੀਆਂ, ਕ੍ਰੈਡਿਟ ਕਿੰਨੇ ਪ੍ਰਕਾਰ ਦਾ ਹੋ ਸਕਦਾ। ਜਦੋਂ ਤੁਸੀਂ ਲੋਨ ਲੈਂਦੇ ਹੀ ਹੋ, ਜੇ ਐਗਰੀਕਲਚਰ ਦੇ ਵਿੱਚ ਲੋਨ ਲੈਂਦਾ ਇੱਕ ਫਾਰਮਰ, ਅਤੇ ਉਹ ਜਿਹੜਾ ਲੋਨ ਹੈ ਜਿਹੜਾ ਉਹ ਜਿਹੜਾ ਉਹਦਾ ਕ੍ਰੈਡਿਟ ਹੈ ਐਗਰੀਕਲਚਰਲ ਕ੍ਰੈਡਿਟ ਆ, ਉਹ ਕਿੰਨੀ ਤਰ੍ਹਾਂ ਦਾ ਹੋ ਸਕਦਾ। ਉਹਨੂੰ ਸ਼ੋਰਟ ਪੀਰੀਅਡ ਦੇ, ਲੌਂਗ ਪੀਰੀਅਡ ਦੇ ਅਤੇ ਮੀਡੀਅਮ ਪੀਰੀਅਡ ਦੇ ਲੋਨ ਦੀ ਜ਼ਰੂਰਤ ਹੋਏਗੀ। ਸਭ ਤੋਂ ਪਹਿਲਾਂ ਸ਼ੋਰਟ ਟਰਮ ਕ੍ਰੈਡਿਟ, ਜਦੋਂ ਲੋਨ ਸਿਰਫ ਅਤੇ ਸਿਰਫ 15 ਮਹੀਨਿਆਂ ਲਈ ਲਿਆ ਜਾਂਦਾ, ਮਤਲਬ ਸਿਰਫ ਮਹੀਨਿਆਂ ਲਈ ਲਿਆ ਜਾਂਦਾ ਕਹਿ ਲਓ ਤੁਸੀਂ। ਵੈਸੇ ਤਾਂ ਆਮ ਕਰਕੇ ਅਸੀਂ 1 ਸਾਲ ਹੀ ਕਹਿੰਦੇ ਹੁੰਦੇ ਹਾਂ, ਪਰ ਚਲੋ 15 ਮਹੀਨੇ ਵੀ ਕਹਿ ਜਾ ਸਕਦੇ ਆ। ਕਿ ਜੇ 15 ਮੰਥਸ ਦੇ ਲਈ ਸਿਰਫ ਲੋਨ ਲਿਆ ਜਾਂਦਾ, ਉਹਦੇ ਵਿੱਚ ਵਿੱਚ ਹੀ ਉਹਨੂੰ ਵਾਪਸ ਕਰ ਦਿੱਤਾ ਜਾਂਦਾ, ਕਿਉਂਕਿ ਪਰਪਸ ਟੂ ਪਰਪਸ ਤੁਹਾਡਾ ਵੇਰੀ ਕਰੇਗਾ। ਕਈ ਵਾਰ ਤੁਹਾਨੂੰ ਬਹੁਤ ਛੋਟੇ ਪੀਰੀਅਡ ਲਈ ਲੋਨ ਚਾਹੀਦਾ ਹੁੰਦਾ, ਅਤੇ ਉਹ ਛੋਟ ਪੀਰੀਅਡ ਲੋਨ ਹੋਏਗਾ ਜੋ ਵਿਦਇਨ 15 ਮੰਥਸ ਉਹ ਵਾਪਸ ਕਰ ਦਿੱਤਾ ਜਾਂਦਾ। ਲਾਈਕ ਜੇ ਤੁਸੀਂ ਪੈਸਟੀਸਾਈਡ ਖਰੀਦਣੇ ਆ, ਤੁਸੀਂ ਇਨਸੈਕਟੀਸਾਈਡਸ ਖਰੀਦਣੇ ਆ, ਤੁਸੀਂ ਫਰਟੀਲਾਈਜ਼ਰ ਲੈਣੇ ਆ, ਤੁਸੀਂ ਸੀਡ ਖਰੀਦਣ ਲਈ ਲੋਨ ਲੈਣਾ ਆ, ਅਤੇ ਥੋੜ੍ਹੇ ਥੋੜ੍ਹੇ ਪੀਰੀਅਡ ਲਈ ਹੋਏਗਾ, ਤੁਹਾਡੀ ਆਊਟਪੁੱਟ ਆਏਗੀ, ਤੁਸੀਂ ਉਸਨੂੰ ਵਾਪਸ ਕਰ ਦੋਗੇ। ਅਤੇ ਇਹ ਜਿਹੜੇ ਲੋਨ ਆ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਜੇ ਮੰਨ ਲਓ ਤੁਹਾਨੂੰ ਸੀਡ ਖਰੀਦਣ ਲਈ, ਪੈਸਟੀਸਾਈਡ ਜਾਂ ਫਰਟੀਲਾਈਜ਼ਰ ਲਈ ਲੋਨ ਮੰਨ ਲਓ ਨਹੀਂ ਮਿਲਦਾ, ਸਮਾਲ ਪੀਰੀਅਡ ਲੋਨ ਤੁਹਾਨੂੰ ਅਵੇਲੇਬਲ ਨਹੀਂ ਹੁੰਦਾ, ਤਾਂ ਤੁਹਾਡੀ ਆਊਟਪੁੱਟ ਹੀ ਨਹੀਂ ਹੋਏਗੀ। ਇਸ ਲਈ ਇਹ ਲੋਨ ਬਹੁਤ ਇੰਪੋਰਟੈਂਸ ਰੱਖਦੇ ਆ। ਨੈਕਸਟ ਹੈਗਾ ਮੀਡੀਅਮ ਟਰਮ ਲੋਨ, ਜਿਹੜਾ ਲੋਨ 2 ਸਾਲ ਤੋਂ ਲੈ ਕੇ 5 ਸਾਲ ਦੇ ਵਿੱਚ ਵਿੱਚ ਦਾ ਪੀਰੀਅਡ ਹੁੰਦਾ, ਮਤਲਬ 2 ਸਾਲ ਤੋਂ ਲੈ ਕੇ 5 ਸਾਲ ਦੇ ਵਿੱਚ ਵਿੱਚ ਉਹਨੂੰ ਵਾਪਸ ਕੀਤਾ ਜਾਂਦਾ। ਇਹ ਜਿਹੜਾ ਲੋਨ ਆਮ ਕਰਕੇ ਜਦੋਂ ਅਸੀਂ ਕੋਈ ਟਿਊਬਵੈੱਲ ਵਗੈਰਾ ਲਗਾਉਣਾ, ਕੋਈ ਇਰੀਗੇਸ਼ਨ ਫੈਸਿਲਿਟੀਜ਼ ਜਿਹੜੀਆਂ, ਇਰੀਗੇਸ਼ਨ ਪ੍ਰੋਜੈਕਟ ਕੋਈ ਕਰਨਾ, ਜਾਂ ਫਿਰ ਆਪਾਂ ਡੇਅਰੀ ਫਾਰਮਿੰਗ ਕਰਨੀ ਹੈ ਅਤੇ ਆਪਾਂ ਕੈਟਲ ਖਰੀਦਦੇ ਹਾਂ, ਜਾਂ ਫਿਰ ਆਪਾਂ ਆਪਣੀ ਲੈਂਡ ਨੂੰ ਲੈਵਲਿੰਗ ਕਰਨ ਦੇ ਲਈ, ਅਤੇ ਜਾਂ ਫਿਰ ਆਪਣੀਆਂ ਕੋਈ ਸੋਸ਼ਲ ਸੈਰੇਮਨੀਜ਼ ਨੂੰ ਪਰਫੋਰਮ ਕਰਨ ਦੇ ਜਿਹੜੇ ਲੋਨ ਲੈਂਦੇ ਹਾਂ ਉਸਨੂੰ ਅਸੀਂ ਮੀਡੀਅਮ ਟਰਮ ਕ੍ਰੈਡਿਟ ਕਹਿੰਦੇ ਹਾਂ। ਲੌਂਗ ਟਰਮ ਕ੍ਰੈਡਿਟ ਆ ਜਿਹੜਾ ਲੋਨ 5 ਤੋਂ 20 ਸਾਲਾਂ ਲਈ ਲਿਆ ਜਾਂਦਾ, ਮਤਲਬ 5 ਤੋਂ ਲੈ ਕੇ 20 ਸਾਲਾਂ ਦੇ ਵਿੱਚ ਵਾਪਸ ਕੀਤਾ ਜਾਏਗਾ। ਇਹ ਲੋਨ ਆਮ ਕਰਕੇ ਅਸੀਂ ਆਪਣੀ ਕੋਈ ਬਿਲਡਿੰਗ ਬਣਾਉਣ ਦੇ ਲਈ, ਲਾਈਕ ਫਾਰਮ ਸ਼ੈੱਡ ਬਣਾਉਣ ਲਈ, ਸਟੋਰਸ ਬਣਾਉਣ ਲਈ ਜਾਂ ਹਾਊਸ ਬਣਾਉਣ ਲਈ ਲੈਂਦੇ ਹਾਂ, ਜਾਂ ਫਿਰ ਵਾਟਰ ਫੈਸਿਲਿਟੀਜ਼ ਜਿਹੜੀਆਂ ਕਰਨ ਦੇ ਲਈ, ਪਾਈਪ ਵਗੈਰਾ ਪਾਉਣ ਦੇ ਲਈ ਲੈ ਲੈਂਦੇ ਹਾਂ, ਜਾਂ ਫਿਰ ਨਿਊ ਜ਼ਮੀਨ ਖਰੀਦਣ ਲਈ ਲੈਂਦੇ ਹਾਂ, ਜਾਂ ਫਿਰ ਐਗਰੀਕਲਚਰਲ ਇਕਿਪਮੈਂਟਸ ਲਾਈਕ ਟਰੈਕਟਰ ਔਰ ਹਾਰਵੈਸਟਰ ਵਗੈਰਾ ਖਰੀਦਣ ਲਈ ਜਿਹੜਾ ਲੋਨ ਲਿਆ ਜਾਂਦਾ। ਔਰ ਜਨਰਲੀ ਇਹਦੀ ਰੇਟ ਆਫ ਇੰਟਰਸਟ ਜਿਹੜਾ ਇਜ਼ ਹਾਇਰ ਇਨ ਲੌਂਗ ਟਰਮ ਲੋਨਸ, ਸ਼ੋਰਟ ਟਰਮ ਕ੍ਰੈਡਿਟ ਦੇ ਵਿੱਚ, ਕਿਉਂਕਿ ਥੋੜ੍ਹੇ ਟਾਈਮ ਲਈ ਤੁਸੀਂ ਆਪਣੀ ਆਪਣੀ ਲਿਕੁਇਡਿਟੀ ਨੂੰ ਤਿਆਰ ਕਰਦੇ ਹੋ, ਇਸ ਲਈ ਜਿਹੜਾ ਸ਼ੋਰਟ ਟਰਮ ਕ੍ਰੈਡਿਟ ਆ ਉਹਦੇ 'ਤੇ ਰੇਟ ਆਫ ਇੰਟਰਸਟ ਘੱਟ ਹੁੰਦਾ, ਪਰ ਲੌਂਗ ਟਰਮ ਦੇ ਉੱਤੇ ਕ੍ਰੈਡਿਟ ਥੋੜ੍ਹਾ ਰੇਟ ਆਫ ਇੰਟਰਸਟ ਥੋੜ੍ਹਾ ਜਿਹਾ ਜ਼ਿਆਦਾ ਚਾਰਜ ਕੀਤਾ ਜਾਂਦਾ। ਇਹਦੇ ਸੀ ਟਾਈਪਸ ਆਫ ਕ੍ਰੈਡਿਟ, ਨੈਕਸਟ ਆਪਾਂ ਗੱਲ ਕਰਾਂਗੇ। ਥੈਂਕ ਯੂ ਸੋ ਮੱਚ।